ਨਾਜ਼ਰੀਨ, ਅੱਜ ਅਨਮੋਲ ਪੰਜਾਬੀ ਟੀਮ ਤੁਹਾਨੂੰ ਵਿਖਾਉਣ ਜਾ ਰਹੀ ਹੈ ਮੁਗਲ ਸ਼ਹਿਨशाह ਜਲਾਲੁਦੀਨ ਅਕਬਰ ਦੇ ਦੌਰ ਦੀ ਇੱਕ ਸ਼ਾਨਦਾਰ ਬਾਉਲੀ ਤੇ ਇੱਕ ਪੁਰਾਣਾ ਇਸ਼ਨਾਨ ਘਾਟ। ਸਫ਼ਰ ਦੇ ਆਖਰ ਤੇ ਤੁਹਾਨੂੰ ਪੰਜਾਬੀ ਜ਼ੁਬਾਨ ਦੇ ਇੱਕ ਬੜੇ ਵੱਡੇ ਮੰਨੇ ਪਰਮੰਨੇ ਅਜ਼ੀਮ ਸੂਫੀ ਸ਼ਾਇਰ ਹਜ਼ਰਤ ਵਾਰਿਸ ਸ਼ਾਹ ਦੇ ਮਜ਼ਾਰ ਤੇ ਵੀ ਲੈ ਕੇ ਜਾਵਾਂਗੇ। ਵੀਡੀਓ ਵਿੱਚ ਬਹੁਤ ਕੁਝ ਹੈ, ਤਾਰੀਖੀ ਗੱਲਾਂ, ਮਜ਼ੇਦਾਰ, ਦਿਲਚਸਪ ਚਟਖਾਰੇ। ਬਸ ਗੁਜ਼ਾਰਿਸ਼ ਹੈ ਕਿ ਵੀਡੀਓ ਨੂੰ ਪੂਰਾ ਵੇਖਿਆ ਜੇ। ਫਿਲਹਾਲ ਅਨਮੋਲ ਪੰਜਾਬੀ ਦੀ ਟੀਮ ਲਾਹੌਰ ਤੋਂ 75 ਕਿਲੋਮੀਟਰ ਦੂਰ ਜੰਡਿਆਲਾ ਸ਼ੇਰ ਖਾਨ ਦੇ ਇੱਕ ਤਾਰੀਖੀ ਤੇ ਖੂਬਸੂਰਤ ਸਫ਼ਰ ਤੇ ਤੁਰੀ ਜਾ ਰਹੀ ਹੈ। ਇਸ ਵੇਲੇ ਸਾਡੀ ਗੱਡੀ ਮੇਨ ਸ਼ਾਹਰਾਹ ਤੋਂ ਹਟ ਕੇ ਦਿਹਾਤੀ ਇਲਾਕੇ ਤੋਂ ਹੁੰਦੀ ਹੋਈ ਅੱਗੇ ਵਧ ਰਹੀ ਹੈ ਤਾਂ ਕਿ ਅਸੀਂ ਤੁਹਾਨੂੰ ਦਿਖਾ ਸਕੀਏ ਇਸ ਇਲਾਕੇ ਦਾ ਅਸਲ ਫਿਤਰੀ ਹੁਸਨ, ਖੂਬਸੂਰਤੀ ਤੇ ਤਹਿਜ਼ੀਬੀ ਝਲਕੀਆਂ। ਤੁਹਾਨੂੰ ਪਤਾ ਲੱਗੇ ਕਿ ਪਿੰਡ ਥਾਵਾਂ ਦੀ ਜ਼ਿੰਦਗੀ ਕਿਹੋ ਜਿਹੀ ਹੁੰਦੀ ਹੈ। ਸਾਡੀ ਮੰਜ਼ਿਲ ਹੈ ਜੰਡਿਆਲਾ ਸ਼ੇਰ ਖਾਨ, ਜਿਹੜਾ ਆਪਣੇ ਵਕਤ ਦਾ ਇੱਕ ਬੜਾ ਤਾਰੀਖੀ ਸ਼ਹਿਰ ਸੀ। ਨਾਜ਼ਰੀਨ, ਪਾਕਿਸਤਾਨ ਵਿੱਚ ਕਈ ਅਜਿਹੇ ਤਾਰੀਖੀ ਸ਼ਹਿਰ ਮੌਜੂਦ ਨੇ ਜਿਹੜੇ ਮਾਜ਼ੀ ਵਿੱਚ ਬੜੀ ਸ਼ੋਹਰਤ ਤੇ ਅਹਿਮੀਅਤ ਰੱਖਦੇ ਸੀ, ਲੇਕਿਨ ਵੇਲੇ ਦੇ ਨਾਲ-ਨਾਲ ਆਪਣੀ ਕਦੀਮ ਸ਼ਨਾਖਤ ਖੋ ਬੈਠੇ। ਜਾਂ ਤੇ ਉਹ ਪਿੰਡਾਂ ਵਿੱਚ ਬਦਲ ਗਏ ਜਾਂ ਉਹ ਕਸਬਿਆਂ ਤੇ ਦਿਹਾਤਾਂ ਵਿੱਚ ਤਬਦੀਲ ਹੋ ਗਏ। ਇਨ੍ਹਾਂ ਸ਼ਹਿਰਾਂ ਵਿੱਚੋਂ ਇੱਕ ਸ਼ਹਿਰ ਪੰਜਾਬੀ ਅਦਬ ਦੇ ਅਜ਼ੀਮ ਸ਼ਾਇਰ, ਪੰਜਾਬੀ ਸ਼ੇਕਸਪੀਅਰ ਅਖਵਾਉਣ ਵਾਲੇ ਵਾਰਿਸ ਸ਼ਾਹ ਦਾ ਆਬਾਈ ਇਲਾਕਾ ਜੰਡਿਆਲਾ ਸ਼ੇਰ ਖਾਨ ਹੈ। ਇਹ ਤਾਰੀਖੀ ਕਸਬਾ ਆਪਣੇ ਸ਼ਾਨਦਾਰ ਮਾਜ਼ੀ ਦੇ ਬਾਵਜੂਦ ਅੱਜ ਜ਼ਿਆਦਾਤਰ ਲੋਕਾਂ ਲਈ ਬਸ ਇੱਕ ਗੈਰ ਮਰੂਫ ਮਕਾਮ ਬਣ ਕੇ ਰਹਿ ਗਿਆ ਹੈ। ਜੰਡਿਆਲਾ ਸ਼ੇਰ ਖਾਨ, ਜਿਹੜਾ ਕਦੀ ਇੱਕ ਬੜਾ ਅਹਿਮ ਤੇ ਮੋਤਬਰ ਸ਼ਹਿਰ ਹੁੰਦਾ ਸੀ, ਸ਼ੇਖੂਪੁਰਾ ਤੋਂ ਵੀ ਪਹਿਲੇ ਆਬਾਦ ਕੀਤਾ ਗਿਆ, ਲੇਕਿਨ ਅੱਜ ਇਹ ਇਲਾਕਾ ਸ਼ੇਖੂਪੁਰਾ ਦੇ ਇੱਕ ਕਸਬੇ ਦੇ ਤੌਰ ਤੇ ਜਾਣਿਆ ਜਾਂਦਾ ਹੈ। ਜੰਡਿਆਲਾ ਸ਼ੇਰ ਖਾਨ ਸ਼ੇਖੂਪੁਰਾ ਤੋਂ ਸ਼ਮਾਲ ਵਾਲੇ ਪਾਸੇ ਤਕਰੀਬਨ 14 ਕਿਲੋਮੀਟਰ ਦੇ ਫਾਸਲੇ ਤੇ ਵਾਕਿਆ ਹੈ। ਸਾਡਾ ਸਫ਼ਰ ਜਾਰੀ ਉਸਾਰੀ ਹੈ ਤੇ ਗੱਲਬਾਤ ਕਰਦੇ ਅਸੀਂ ਇਹਨਾਂ ਇਲਾਕਿਆਂ ਚੋਂ ਗੁਜ਼ਰ ਰਹੇ ਹਾਂ ਤੇ ਤੁਸੀਂ ਵੀ ਵੇਖ ਰਹੇ ਹੋ ਦਿਹਾਤ, ਖੇਤ ਖਲਿਆਣ ਤੇ ਦਿਹਾਤ ਦੀ ਜ਼ਿੰਦਗੀ। ਅਸੀਂ ਤੁਹਾਨੂੰ ਜੰਡਿਆਲਾ ਸ਼ੇਰ ਖਾਨ ਦੇ ਬਾਰੇ ਚ ਬਹੁਤ ਕੁਝ ਦੱਸਣਾ ਚਾਹੁੰਦੇ ਹਾਂ, ਲੇਕਿਨ ਬਦਕਿਸਮਤੀ ਇਹ ਵੇ ਕਿ ਇਸ ਸ਼ਹਿਰ ਦੇ ਬਾਰੇ ਚ ਕੋਈ ਤਾਰੀਖੀ ਤੇ ਪੱਕਾ ਹਵਾਲਾ ਨਹੀਂ ਮਿਲਦਾ। ਅਲਬੱਤਾ ਤੁਜ਼ਕੇ ਜਹਾਂਗੀਰੀ ਤੇ ਸ਼ਾਹਜਹਾਂਨਾਮਾ ਦੇ ਵਿੱਚ ਕੁਝ ਐਸੇ ਜੁਮਲੇ ਮਿਲਦੇ ਨੇ, ਲੇਕਿਨ ਉਹ ਵੀ ਸਿਰਫ ਇਹਦੇ ਨਾਂ ਤੇ ਮਕਾਮ ਨੂੰ ਹੀ ਬਿਆਨ ਕਰਦੇ ਨੇ, ਕੋਈ ਲੰਮੀ ਚੌੜੀ ਤਫਸੀਲ ਉੱਥੇ ਵੀ ਨਹੀਂ ਲੱਭਦੀ। ਮੁਖਤਲਿਫ ਰਵਾਇਤਾਂ ਤੋਂ ਪਤਾ ਚੱਲਦਾ ਹੈ ਕਿ ਜੰਡਿਆਲਾ ਸ਼ੇਰ ਖਾਨ ਮੁਗਲਿਆ ਦੌਰ ਵਿੱਚ ਬੜਾ ਅਹਿਮ ਸ਼ਹਿਰ ਸੀ। ਇਹ ਸ਼ਹਿਰ ਅਕਬਰ ਬਾਦਸ਼ਾਹ ਦੇ ਕਰੀਬੀ ਸਾਥੀ ਤੇ ਬਾਇਤਮਾਦ ਵਜ਼ੀਰ ਸ਼ੇਰ ਖਾਨ ਨੂੰ ਬਤੌਰ ਜਾਗੀਰ ਇਨਾਇਤ ਕੀਤਾ ਗਿਆ ਸੀ, ਕਿਉਂਕਿ ਇਸ ਇਲਾਕੇ ਵਿੱਚ ਉਸ ਵੇਲੇ ਜੰਡ ਦਰਖਤਾਂ ਦਾ ਜ਼ਖੀਰਾ ਸੀ। ਚੁਨਾਂਚੇ ਇਸ ਜਗ੍ਹਾ ਨੂੰ ਜੰਡਿਆਲਾ ਸ਼ੇਰ ਖਾਨ ਕਹਿਣ ਲੱਗ ਪਏ ਤੇ ਇਹੀ ਨਾਂ ਪੱਕਾ ਹੋ ਗਿਆ। ਪਹਿਲੇ ਇਹ ਇਲਾਕਾ ਹਾਫਜ਼ਾਬਾਦ ਵਿੱਚ ਸ਼ਾਮਿਲ ਸੀ। 1893 ਵਿੱਚ ਅੰਗਰੇਜ਼ਾਂ ਨੇ ਇਸ ਇਲਾਕੇ ਨੂੰ ਹਾਫਜ਼ਾਬਾਦ ਤੋਂ ਵੱਖ ਕਰਕੇ ਖਾਨਕਾ ਡੋਗਰਾ ਦੇ ਨਾਲ ਸ਼ਾਮਿਲ ਕਰ ਦਿੱਤਾ ਤੇ ਫਿਰ ਬਾਅਦ ਵਿੱਚ ਇਹ ਜ਼ਿਲ੍ਹਾ ਸ਼ੇਖੂਪੁਰਾ ਦਾ ਹਿੱਸਾ ਬਣ ਗਿਆ। ਜੰਡਿਆਲਾ ਸ਼ੇਰ ਖਾਨ ਨਾ ਸਿਰਫ ਪੰਜਾਬੀ ਅਦਬ ਦੇ ਹਵਾਲੇ ਨਾਲ ਤਾਰੀਖੀ ਅਹਿਮੀਅਤ ਰੱਖਦਾ ਹੈ, ਬਲਕਿ ਮੁਗਲਿਆ ਦੌਰ ਦੀ ਤਹਿਜ਼ੀਬ ਤੇ ਤਾਰੀਖ ਦਾ ਵੀ ਇੱਕ ਅਹਿਮ ਗਵਾਹ ਹੈ। ਵਕਤ ਲੰਘਣ ਦੇ ਨਾਲ ਇਸ ਕਸਬੇ ਨੇ ਆਪਣੀ ਅਜ਼ਮਤ ਗਵਾ ਦਿੱਤੀ, ਲੇਕਿਨ ਇਹਦੇ ਨਾਲ ਜੁੜੀ ਹੋਈ ਤਾਰੀਖ ਤੇ ਦਾਸਤਾਨਾਂ ਅੱਜ ਵੀ ਮਾਜ਼ੀ ਦੀ ਸ਼ਾਨੋ ਸ਼ੌਕਤ ਦੱਸਦੀਆਂ ਨੇ। ਲੋ ਜੀ, ਅਸੀਂ ਪਹੁੰਚ ਚੁੱਕੇ ਹਾਂ ਜੰਡਿਆਲਾ ਸ਼ੇਰ ਖਾਨ ਤੇ ਆਓ ਤੁਹਾਨੂੰ ਇਸ ਇਲਾਕੇ ਦੀ ਇੱਕ ਪੁਰਾਣੀ ਨਿਸ਼ਾਨੀ ਵਿਖਾਈਏ। ਇਹ ਤਾਲਾਬ ਅਸਲ ਵਿੱਚ ਆਪਣੇ ਦੌਰ ਵਿੱਚ ਇਸ਼ਨਾਨ ਘਾਟ ਦੇ ਤੌਰ ਤੇ ਇਸਤੇਮਾਲ ਹੁੰਦਾ ਰਿਹਾ। ਤਾਲਾਬ ਦੇ ਡਿਜ਼ਾਈਨ ਤੇ ਇਹਦੇ ਤੇ ਲੱਗੀਆਂ ਨਿੱਕੀਆਂ ਇੱਟਾਂ ਤੋਂ ਅੰਦਾਜ਼ਾ ਹੁੰਦਾ ਹੈ ਕਿ ਇਹ ਤਾਲਾਬ ਵੀ ਘੱਟੋ ਘੱਟ ਉਦੋਂ ਹੀ ਤਾਮੀਰ ਕੀਤਾ ਗਿਆ ਹੋਵੇਗਾ ਜਦੋਂ ਜੰਡਿਆਲਾ ਸ਼ੇਰ ਖਾਨ ਆਬਾਦ ਹੋਇਆ।
तालाब दे कंढे एक बुजुर्ग दा मज़ार भी है। यार इस जगह के बारे में झूठ ही मारना है कि वड्डियां वडेरियां नूं माड़ा चंगा पता है कि मुगलिया दौर का तलाब नहीं है। मुगलिया दौर का तलाब सी तलाब ही पानी तो सब भी वेखिया भरे वेखिया पानी ने सुक गया आस्ता आस्ता। एक बाबा जी मिले ने ते कुरैशी साहब उन्हां कोलों कुछ मालूमात लै रहे ने। की मालूमात लै रहे ने? ਇਹ ਦੋ ਸਨ, ਇੱਕ ਇਹ ਸੀ ਤੇ ਇੱਕ ਉਹ ਉੱਥੇ ਪਰਾਂ ਡੇਰਾ ਸੀ, ਉਹਦੇ ਪੈਲੀ ਬਣਾ ਲਈ ਇਹਨਾਂ ਉਹਨਾਂ ਤੇ ਇਹ ਆ ਗਿਆ ਹੁਣ ਹਕੂਮਤ ਦੇ ਵਿੱਚ। ਇਹਨੂੰ ਦੁਬਾਰਾ ਉਹਨਾਂ ਮੁਰੰਮਤ ਕਰਾਇਆ ਹੈ, ਪਰ ਲੋਕ ਇਸ ਲਾਇਕ ਦੇ ਨਹੀਂ ਆ, ਮਾਲ ਸ਼ਾਲ ਤੇ ਹਰਸ਼ਾ ਨਾਲ ਬੱਜੀ ਰਹਿੰਦੀ ਹੈ। ਇਹ ਦੁਬਾਰਾ ਇੱਟਾਂ ਲੱਗੀਆਂ ਨੇ, ਪਹਿਲੋਂ ਸਨ ਨਿੱਕੀਆਂ ਇੱਟਾਂ, ਮੁੜ ਕੇ ਟੈਲਾਂ ਲੱਗੀਆਂ, ਉਹ ਵੇਖੋ ਨਾ ਨਿੱਕੀਆਂ ਇੱਟਾਂ ਦਾ ਹੈ। ਹਾਂਜੀ ਇਹ ਬੜਾ ਕੁਝ ਅਸਾਂ ਇਹਨਾਂ ਦੇ ਇਹ ਤਲਾਬ ਦੇ ਰੰਗ ਵੇਖੇ ਨੇ ਬਹੁਤ। ਤੇ ਇੱਥੇ ਜਿਹੜਾ ਇਹ ਕਿਸ ਜ਼ਮਾਨੇ ਤੇ ਹੈਗਾ, ਯਾਨੀ ਅਗਰ ਬਾਉਲੀ ਜਿਵੇਂ ਬਾਉਲੀ ਅਕਬਰ ਦੇ ਜ਼ਮਾਨੇ ਦੀ? ਹਾਂਜੀ ਉਦੋਂ ਦਾ ਹੀ ਬਣਿਆ ਹੈ ਜੀ, ਅਕਬਰ ਦੇ ਜ਼ਮਾਨੇ ਦਾ। ਹਾਂਜੀ ਇਹ ਉਦੋਂ ਦਾ ਹੀ ਬਣਿਆ ਹੈ। ਤੇ ਇਹ ਉਹ ਜਿਹੜੇ ਸਨ ਨਾ ਸਿੱਖ, ਜਿਸਲੇ ਉਹ ਇੱਥੇ ਕਰਦੇ ਸਨ, ਸੁਬਾ ਉਹ ਇਸ਼ਨਾਨ ਆ ਕੇ ਬੀਬੀਆਂ ਕਰਦੀਆਂ ਸਨ, ਉਹਨਾਂ ਆ ਕੇ ਤੇ ਇੱਥੇ ਨਹਾਣਾ। ਉਹ ਜਿੱਥੇ ਉਹ ਡੰਗਰ ਲਗਾ ਫਿਰਦਾ ਨਾ, ਇੱਥੇ ਇਹ ਬਣੀਆਂ ਸਨ ਦੋ ਬੌਲੀਆਂ ਜੀਆਂ, ਉਹਨਾਂ ਦੇ ਵਿੱਚ ਬਹਿ ਕੇ ਨਾ, ਜਿਵੇਂ ਉਹਨਾਂ ਦਾ ਆਪਣਾ ਕੰਮ ਹੁੰਦਾ ਸੀ, ਉਹ ਆਪਣੀ ਜਿਵੇਂ ਉਹਨਾਂ ਦਾ ਮਜ਼ਹਬ ਸੀ, ਉਹਨਾਂ ਮੁੜ ਇੱਥੇ ਆ ਕੇ ਤੇ ਵਿੱਚ ਪੈਸੇ ਪਾਣੇ ਤੇ ਉਹਨਾਂ ਦੇ ਉਹ ਗੁਰੂ ਆ ਕੇ ਤੇ ਮੁੜ ਕੱਢ ਕੇ ਲਿਜਾਣੇ। ਇੱਥੇ ਉਹਨਾਂ ਨਹਾਣਾ, ਬੰਦਿਆਂ ਬੀਬੀਆਂ ਨੇ ਨਾ ਇੱਥੇ ਨਹਾਣਾ। ਇਹ ਤੇ ਪੂਰਿਆ ਗਿਆ ਹੈ, ਇਹ ਤੇ ਕਮ ਸੋ ਕਮ ਹੀ ਨਾ ਅਸੀਂ ਇਹਦੇ ਵਿੱਚ ਨਹਾਉਂਦੇ ਰਹੇ ਹਾਂ। ਇਹ ਆ ਅੱਧੀਆਂ ਪੌੜੀਆਂ ਜਿਹੜੀਆਂ ਨੇ ਇਹਦੇ ਥੱਲੇ ਗਰਕ ਹੋ ਗਈਆਂ ਨੇ। ਇਹ ਹਾਂਜੀ ਇਹ 20 ਫੁੱਟ ਡੂੰਘਾ ਸੀ। ਇਹ ਕਰ ਲਓ ਹਿਸਾਬ, ਇਹਦੇ ਥੱਲੇ ਨਾ 20-25 ਫੁੱਟ ਡੂੰਘਾ ਸੀ। ਜਦੋਂ ਅਸਾਂ ਇਹਦੇ ਵਿੱਚ ਨਹਾਣਾ, ਥੱਲੇ ਟਿੱਬੀ ਮਾਰ ਕੇ ਨਾ, ਜਿਹਦਾ ਲੰਮਾ ਸਾਹ ਸੀ ਨਾ, ਉਹ ਥੱਲੇ ਜਾ ਕੇ ਹੱਥ ਲਾਣਾ ਇਹਦੇ, ਨਹੀਂ ਤੇ ਹੱਥ ਨਹੀਂ ਸੀ ਲੱਗਦਾ। ਇਹਦਾ ਪਾਣੀ ਜਿਹੜਾ ਉਹ ਜਿੱਥੋਂ ਪਾਣੀ ਨਿਕਲਦਾ ਨਾ ਪਿਓ ਵੇਖੋ, ਉਹ ਦੋ ਮੋਰੇ ਨੇ। ਇਹਦਾ ਨਾਰ ਦਾ ਪਾਣੀ ਸੀ, ਇਹਦਾ 4 ਘੰਟੇ ਪਾਣੀ ਸੀ 8 ਦਿਨਾਂ ਬਾਅਦ ਉੱਥੋਂ ਪੈਂਦਾ ਸੀ ਤੇ ਇੱਥੋਂ ਨਿਕਲਦਾ ਸੀ। ਇੱਥੋਂ ਨਿਕਲਦਾ ਵੀ ਅਸਾਂ ਵੇਖਿਆ, ਥੱਲੇ ਛਾਨਣਾ ਲੱਗਾ ਸੀ, ਕੋਈ ਇਹਦੇ ਵਿੱਚੋਂ ਚੀਜ਼ ਜਿਹੜੀ ਹੈ ਨਾ ਉੱਧਰ ਵੀ ਛਾਨਣਾ ਸੀ, ਇਹਦੇ ਵਿੱਚੋਂ ਨਿਕਲੇ ਨਾ ਕੋਈ ਚੀਜ਼ ਵੀ। ਉਹ ਰਸਤਾ ਕਿਸ ਚੀਜ਼ ਦਾ ਸੀ? ਇਹ ਥੱਲੇ ਆਉਂਦੇ ਸਨ ਥੱਲੇ। ਅੱਛਾ, ਇਹ ਆਓ ਨਾ, ਤੁਹਾਨੂੰ ਮੈਂ ਉੱਥੇ ਦੱਸਾਂ, ਮੁੱਲ ਪਤਾ ਲੱਗੇਗਾ ਤੁਹਾਨੂੰ। ਬਾਬਾ ਜੀ ਨੇ ਇਸ਼ਨਾਨ ਘਾਟ ਦੇ ਬਾਰੇ ਜਿਹੜੀਆਂ ਗੱਲਾਂ ਦਸੀਆਂ, ਸੁਣ ਕੇ ਮੈਨੂੰ ਤੇ ਇਹਦੀ ਕਿਸਮਤ ਤੇ ਰਸ਼ਕ ਆਉਣ ਲੱਗ ਪਿਆ। ਹਾਏ, ਕੀ ਵੇਲਾ ਹੋਵੇਗਾ ਜਦੋਂ ਲੋਕ ਟੋਲੀਆਂ ਦੀ ਸੂਰਤ ਵਿੱਚ ਆਪਣੇ ਮਨ ਨੂੰ ਪਾਕ ਕਰਨ ਲਈ ਇੱਥੇ ਆਉਂਦੇ ਹੋਣਗੇ। ਜ਼ਾਹਿਰ ਹੈ ਉਦੋਂ ਤਲਾਬ ਪਾਣੀ ਨਾਲ ਹਰ ਵੇਲੇ ਭਰਿਆ ਰਹਿੰਦਾ ਹੋਵੇਗਾ। ਇਹ ਸੀ ਆ ਇੱਥੋਂ ਨਹਾਉਣਾ ਹੈ, ਉੱਥੋਂ ਇਹ ਉੱਥੋਂ ਤੱਕ ਅਸਾਂ ਇਹਦੇ ਪਾਣੀ ਵੇਖਿਆ, ਉੱਥੋਂ ਤੱਕ ਪਾਣੀ ਇਹਦੇ ਵਿੱਚ ਹੁੰਦਾ ਸੀ ਤੋੜ। ਉਹ ਥੱਲੇ ਥੱਲੇ ਆਉਣਾ ਹੈ, ਇੱਥੋਂ ਵਿੱਚ ਵੜਨਾ ਹੈ। ਨਹਾਣਾ ਨੂੰ ਨਾ ਕਿਸੇ ਜਾਂ ਇੱਥੇ ਗਊਬਾਰ ਤੇ ਬਹਿ ਕੇ ਇਹਨਾਂ ਨੂੰ ਅਸੀਂ ਗਊਬਾਰ ਸਾਥਦੇ ਸਾਂ, ਉਹ ਵੀ ਗਊਬਾਰ ਸਾਥਦੇ ਸਾਂ। ਇਹ ਜਗ੍ਹਾ ਜਿਹੜੀ ਹੈ, ਉਹ ਜਿਹੜਾ ਇੱਕ ਨਿਸ਼ਾਨ ਖੜਾ ਸਿਰਫ, ਉਹ ਵੇਖੋ ਨਾ, ਉਹ ਇੱਕ ਖੜਾ ਹੈ। ਇਹਦੇ ਤੇ ਵੀ ਦੋ ਸਨ, ਇਹਨਾਂ ਚੌਵਾਂ ਪਾਸਿਆਂ ਦੇ ਦੋ ਦੋ ਨਿਸ਼ਾਨ ਸਨ, ਉਹ ਜਿਹੜੇ ਨੇ ਛੋਟੇ ਉਹ ਮਨਾਰੇ। ਹਾਂਜੀ ਉਹ ਮਨਾਰੇ ਜਿਹੜੇ ਨੇ ਚੌਂ ਪਾਸੇ ਸਨ। ਇੱਥੇ 2 ਮਕਾਨ ਸਨ ਉਹਨਾਂ ਦੇ, ਉਹ ਬਣੇ, ਜਿਨ੍ਹਾਂ ਦੇ ਵਿੱਚ ਉਹਨਾਂ ਦਾ ਗੁਰਦੁਆਰਾ ਜਿਹੜਾ ਨਾ ਉਹ ਬਣਿਆ ਸੀ। ਉਹਦੇ ਉੱਤੇ ਨਾ ਪੌੜੀਆਂ ਬਣੀਆਂ ਨੇ, ਉੱਥੇ ਬਹਿ ਕੇ ਨਾ ਤੇ ਨਹਾ ਕੇ ਤੇ ਉਹਨਾਂ ਵਿੱਚ ਪੈਸੇ ਪਾਣੇ। ਉਹ ਮੁੜ ਉਹਨਾਂ ਦਾ ਗੁਰੂ ਜਿਹੜਾ ਨਾ ਉਹ ਆ ਕੇ ਕੱਢ ਕੇ ਲੈ ਜਾਣੇ। ਇਹ ਤੇ ਉਹ ਪੈਸੇ ਪਾਉਣ ਵਾਲਾ ਥਾਂ ਜਿਹੜਾ ਨਾ ਉਹ ਅਸਾਂ ਵੇਖਿਆ ਹੈ, ਬਈ ਇੱਥੇ ਆਹ ਕੰਮ ਹੁੰਦਾ ਸੀ, ਇੱਥੇ ਆਹ ਕੰਮ ਹੁੰਦਾ ਸੀ, ਉਹ ਅਸਾਂ ਸਾਰੀ ਇਹ ਜਗ੍ਹਾ ਵੇਖੀ ਹੈ। ਤੁਸੀਂ ਜਿਹੜਾ ਤਕਸੀਮ ਹਿੰਦ ਤੋਂ ਪਹਿਲੇ ਵੇਖਿਆ ਸਾਰਾ ਜ਼ਮਾਨਾ? ਨਹੀਂ ਜੀ ਨਹੀਂ, ਆ ਪਾਕਿਸਤਾਨ ਲਈ ਵੇਖਿਆ ਕਿ ਸਨ 65 ਤੋਂ ਅਸਲੀ ਇਹ ਸਨ 65 ਤੋਂ ਖਰਾਬੀ ਹੋਣ ਲੱਗੀ ਹੈ। 71 ਤੋਂ ਬਾਅਦ ਦੇ ਵਿੱਚ 86 ਜਿਹਦਾ ਪਾਣੀ ਜਿਹੜਾ ਨਾ ਉਹ ਇਹਨਾਂ ਘੱਟ ਹੋ ਗਿਆ ਪਾਣੀ ਪਿੱਛੇ ਜ਼ਿਮੀਂਦਾਰਾਂ ਨੇ ਲਿਆ ਹੈ। 86 ਤਾਕਰ ਤੇ ਤੋੜ ਕਿਨਾਰੇ ਤਾਕਰ ਵਗਿਆ, ਉਹ ਉੱਥੋਂ ਪਾਣੀ ਇਹਦੇ ਵਿੱਚੋਂ ਨਿਕਲਦਾ ਸੀ, ਪਿੱਛੋਂ ਪਾਣੀ ਪੈਂਦਾ ਸੀ
ਤੇ ਅੱਗੋਂ ਇਹਦੇ ਨਿਕਲਦਾ ਸੀ ਇਹਦਾ 4 ਘੰਟੇ ਪਾਣੀ ਨਹਿਰ ਦਾ ਅਜੇ ਵੀ ਹਕੂਮਤ ਦੇ ਕਾਗਜ਼ਾਂ 'ਚ, ਪਰ ਉਹ ਜ਼ਿਮੀਂਦਾਰ ਘੁੱਟ ਕੱਟ ਗਏ, ਨਾ ਕੋਈ ਇਹਨਾਂ ਦਾ ਵਾਰਸ ਬਣਿਆ, ਨਾ ਲੈਣੀ ਨਾ ਦੇਣੀ। ਇਹ ਸੈਰਗਾਹ ਇੱਕ ਬਹੁਤ ਅੱਛੀ ਸੈਰਗਾਹ ਸੀ, ਜਿਹਨੂੰ ਅੱਛੀ ਆਨੇ ਤੁਹਾਨੂੰ ਦੱਸਿਆ ਅੱਧੀਆਂ ਪੌੜੀਆਂ ਦੀਆਂ ਥੱਲੇ ਟੁਰ ਗਈਆਂ ਨੇ। ਉਹ ਉੱਥੋਂ ਅਸਾਂ ਨਾ ਪਰੇ ਹੋਣਾ ਭੱਜ ਕੇ, ਉਹ ਉੱਥੋਂ ਛਾਲ ਮਾਰਨੀ ਵਿੱਚ ਗੜੋਮ ਨਹਾਉਂਦੇ ਰਹੇ ਹਾਂ ਅਸੀਂ ਆਪ ਇਹਦੇ ਵਿੱਚ। ਇਹਦਾ ਕਮ ਸੋ ਕਮ ਹੀ ਇਹ 15-16 ਫੁੱਟ ਡੂੰਘਾ ਸੀ ਇਹ। ਉੱਤੇ ਇਹੋ ਜਿਹੀ ਇੱਟ ਕਮਾਲ ਲੱਗੀ ਸੀ ਨਾ, ਇਹਨਾਂ ਕੋਲ ਦੁਬਾਰਾ ਨਹੀਂ ਲੱਗ ਸਕੀ ਜਿਹੜੀ ਉਹਨਾਂ ਨੇ ਹੋਵੇ ਨਾ ਥੱਲੇ ਸਾਰੀਆਂ ਨਿੱਕੀਆਂ ਇੱਟਾਂ ਨੇ, ਇਹ ਬਾਕੀ ਉਹਨਾਂ ਟੈਲਾਂ ਲਾਈਆਂ ਨੇ। ਇਹ ਕੋਈ 6 ਮਹੀਨੇ ਕੰਮ ਕਰਦੇ ਰਹੇ ਨੇ ਇੱਥੇ ਹੀ। ਇਹਨਾਂ ਉਹ ਚੂਨਾ ਬਣਾਉਣਾ, ਸੀਮੈਂਟ ਲਾ ਕੇ ਚੂਨਾ ਦੇ ਚੀਜ਼ ਦੇ ਲਾ ਕੇ ਨਾ ਬਣਾ ਕੇ ਤੇ 6 ਮਹੀਨਿਆਂ ਬਾਅਦ ਮੋਹ ਟੁਰ ਗਏ ਨੇ, ਕੰਡ ਕਰ ਗਏ ਨੇ। ਹੁਣ ਇਹ ਤਾਲਾਬ ਖੁਦ ਪਾਣੀ ਦੇ ਇੱਕ ਇੱਕ ਕਤਰੇ ਨੂੰ ਤਰਸ ਰਿਹਾ ਹੈ। ਲਓ ਜੀ, ਸਾਡੀ ਟੀਮ ਨੇ ਹੁਣ ਬਾਉਲੀ ਜੰਡਿਆਲਾ ਸ਼ੇਰ ਖਾਨ ਵੱਲ ਰੁਖ ਕੀਤਾ ਹੈ। ਤੇ ਸਾਡੀ ਟੀਮ ਪਹੁੰਚ ਗਈ ਹੈ ਉਸ ਬਾਉਲੀ ਤੇ। ਪੁਰਾਣੇ ਲੋਕਾਂ ਨੂੰ ਤੇ ਪਤਾ ਹੋਵੇਗਾ, ਨਵੀਂ ਨਸਲ ਨੂੰ ਨਹੀਂ ਪਤਾ ਕਿ ਬਾਉਲੀ ਕੀ ਹੁੰਦੀ ਹੈ। ਬਾਉਲੀ ਅਸਲ 'ਚ ਪੁਰਾਣੇ ਤਰਜ਼ ਦਾ ਇੱਕ ਖੂਹ ਹੁੰਦਾ ਹੈ। ਆਮ ਖੂਹ ਨਹੀਂ, ਬਲਕਿ ਅਜਿਹਾ ਖੂਹ ਹੁੰਦਾ ਸੀ ਜਿਹਦੇ ਵਿੱਚ ਘੁੰਮਦੀਆਂ ਹੋਈਆਂ ਪੌੜੀਆਂ ਪਾਣੀ ਤੱਕ ਜਾਂਦੀਆਂ ਸਨ ਤੇ ਪਾਣੀ ਲੈਣ ਵਾਸਤੇ ਲੋਕ ਪੌੜੀਆਂ ਰਾਹੀਂ ਥੱਲੇ ਤੱਕ ਜਾਂਦੇ ਸਨ। ਇਹਨਾਂ ਪੌੜੀਆਂ ਵਿੱਚ ਕਮਰੇ ਤੇ ਰਾਹਦਾਰੀਆਂ ਵੀ ਬਣਾਈ ਜਾਂਦੀਆਂ ਸਨ, ਜਿਹੜੀਆਂ ਗਰਮੀ ਦੇ ਮੌਸਮ ਵਿੱਚ ਠੰਡਕ ਦਿੰਦੀਆਂ ਸਨ। ਗੁਜ਼ਰੇ ਵੇਲੇ ਵਿੱਚ ਇਹ ਬਾਉਲੀਆਂ ਖਾਸ ਤੌਰ ਤੇ ਅਮੀਰਾਂ ਤੇ ਰਈਸਾਂ ਲਈ ਸਕੂਨ ਤੇ ਆਰਾਮ ਦਾ ਮਕਾਮ ਹੁੰਦੀਆਂ ਸਨ, ਜਿੱਥੇ ਉਹ ਸਿਖਰ ਦੁਪਹਿਰ ਠੰਡੇ ਪਾਣੀ ਦੇ ਲਾਗੇ ਗੁਜ਼ਾਰਦੇ ਸਨ। ਪੁਰਾਣੀ ਤਾਰੀਖੀ ਇਮਾਰਤਾਂ ਵਿੱਚ ਇਹੋ ਜਿਹੀਆਂ ਬਾਉਲੀਆਂ ਤੇ ਖੂਹ ਜ਼ਰੂਰੀ ਸਮਝੇ ਜਾਂਦੇ ਸਨ। ਸ਼ੁਰੂ ਵਿੱਚ ਤੇ ਇਹਨਾਂ ਬਾਉਲੀਆਂ ਦਾ ਮਕਸਦ ਤਾਮੀਰੀ ਕੰਮਾਂ ਵਾਸਤੇ ਪਾਣੀ ਫਰਾਹਮ ਕਰਨਾ ਸੀ, ਲੇਕਿਨ ਵੇਲੇ ਦੇ ਨਾਲ ਇਹ ਬਾਉਲੀਆਂ ਤਫਰੀਹ ਤੇ ਆਰਾਮਗਾਹ ਦੇ ਤੌਰ ਤੇ ਵੀ ਇਸਤੇਮਾਲ ਹੋਣ ਲੱਗ ਪਈਆਂ। ਬਾਉਲੀਆਂ ਦੀ ਜ਼ਿਆਦਾਤਰ ਤਾਮੀਰ ਰਾਜਪੂਤ ਦੌਰ ਵਿੱਚ ਸ਼ੁਰੂ ਹੋਈ ਤੇ ਫਿਰ ਸ਼ੇਰ ਸ਼ਾਹ ਸੂਰੀ ਦੇ ਦੌਰ ਵਿੱਚ ਵੀ ਬੜੀਆਂ ਅਹਿਮ ਬਾਉਲੀਆਂ ਬਣਾਈਆਂ ਗਈਆਂ। ਇਹ ਬਾਉਲੀਆਂ ਇੰਨੀਆਂ ਵੱਡੀਆਂ ਖੁੱਲੀਆਂ ਡੁੱਲੀਆਂ ਸਨ ਕਿ ਇਹਨਾਂ ਵਿੱਚ ਹਾਥੀ ਤੇ ਘੋੜੇ ਆਸਾਨੀ ਨਾਲ ਉਤਰ ਸਕਦੇ ਸੀ। ਪਾਣੀ ਹਾਸਲ ਕਰਨ ਵਾਸਤੇ ਖੂਹ ਬਣਾਉਣ ਦਾ ਰਿਵਾਜ ਤੇ ਸਦੀਆਂ ਪੁਰਾਣਾ ਹੈ, ਲੇਕਿਨ ਇਹ ਬਾਉਲੀਆਂ ਵੇਖ ਕੇ ਅਕਲ ਹੈਰਾਨ ਰਹਿ ਜਾਂਦੀ ਹੈ ਕਿ ਇਹਨਾਂ ਨੂੰ ਬਣਾਉਣ ਵਾਸਤੇ ਕੀ ਯਤਨ ਕਰਨੇ ਪੈਂਦੇ ਸਨ। ਇਹਨਾਂ ਬਾਉਲੀਆਂ ਵਿੱਚ ਅਕਸਰ ਖੁਫੀਆ ਰਾਹ ਵੀ ਬਣਾਏ ਜਾਂਦੇ ਸਨ, ਜਿਹੜੇ ਹੰਗਾਮੀ ਹਾਲਾਤ ਵਿੱਚ ਬੜੇ ਹੀ ਕਾਰਾਮਦ ਸਾਬਤ ਹੁੰਦੇ ਸਨ। ਨਾਜ਼ਰੀਨ, ਗੌਰ ਕਰੀਏ ਤੇ ਪਤਾ ਲੱਗਦਾ ਹੈ ਕਿ ਰਾਜਪੂਤ ਤੇ ਸ਼ੇਰ ਸ਼ਾਹ ਸੂਰੀ ਦੇ ਦੌਰ ਦੇ ਕਿਲੇ ਜਿੱਥੇ ਵੀ ਮਿਲਦੇ ਨੇ ਉੱਥੇ ਬਾਉਲੀਆਂ ਜ਼ਰੂਰ ਮੌਜੂਦ ਹੁੰਦੀਆਂ ਨੇ, ਲੇਕਿਨ ਇਸ ਵੇਲੇ ਅਸੀਂ ਜੰਡਿਆਲਾ ਦੀ ਇਸ ਖੂਬਸੂਰਤ ਬਾਉਲੀ ਦਾ ਜ਼ਿਕਰ ਕਰ ਰਹੇ ਹਾਂ ਜਿਹੜੀ ਆਪਣੀ ਮਿਸਾਲ ਆਪ ਹੈ, ਕਿਉਂਕਿ ਇਹ ਕਸਬਾ ਇੱਕ ਅਜਿਹੇ ਇਲਾਕੇ ਵਿੱਚ ਸੀ ਜਿੱਥੇ ਲਾਗੇ ਕੋਈ ਪਾਣੀ ਦਾ ਜ਼ਰੀਆ ਨਹੀਂ ਸੀ। ਇਸ ਲਈ ਮੁਗਲ ਸ਼ਹਿਨशाह ਅਕਬਰ ਦੇ ਦੌਰ ਦੇ ਇੱਕ ਖਾਸ ਵਜ਼ੀਰ ਸ਼ੇਰ ਖਾਨ ਨੇ ਇੱਕ ਬਜ਼ੁਰਗ ਸੈयद ਗਜ਼ਨਵੀ ਦੇ ਹੁਕਮ ਤੇ ਬਾਉਲੀ ਤਾਮੀਰ ਕਰਵਾਈ। ਇਹ ਵੀ ਕਿਹਾ ਜਾਂਦਾ ਹੈ ਕਿ ਸ਼ਹਿਨशाह ਅਕਬਰ ਨੇ ਕਿਸੇ ਮੁਹਿੰਮ ਦੇ ਦੌਰਾਨ ਇਸ ਮਕਾਮ ਤੇ ਡੇਰਾ ਵੀ ਲਾਇਆ ਸੀ। ਫਾਰਸੀ ਤੇ ਉਰਦੂ ਜ਼ਬਾਨ ਵਿੱਚ ਇਸ ਬਾਉਲੀ ਦੇ ਮੁਤਲਕ ਲਿਖੀ ਤਹਿਰੀਰ ਬਹੁਤ ਕੁਝ ਦੱਸ ਰਹੀ ਹੈ। ਜਿਵੇਂ ਮੈਂ ਆਖਿਆ ਕਿ ਇਹ ਤਹਿਰੀਰ ਫਾਰਸੀ ਤੇ ਉਰਦੂ ਜ਼ਬਾਨ 'ਚ ਲਿਖੀ ਗਈ ਹੈ, ਲੇਕਿਨ ਅਸੀਂ ਤੁਹਾਨੂੰ ਪੰਜਾਬੀ ਜ਼ਬਾਨ ਵਿੱਚ ਦੱਸਨੇ ਹਾਂ। ਇਹ ਬਾਉਲੀ ਸ਼ਹਿਨशाह ਅਕਬਰ ਦੇ ਦੌਰ ਵਿੱਚ ਬਣਾਈ ਗਈ, ਜਿਹੜਾ ਮੁਬਾਰਕ ਨਸੀਬਾਂ ਵਾਲਾ ਬਾਦਸ਼ਾਹ ਸੀ। ਸੈयद ਗਜ਼ਨਵੀ ਦੀ ਫਰਮਾਇਸ਼ ਤੇ ਉੱਚੇ ਮਰਤਬੇ ਵਾਲੀ ਸਰਕਾਰ ਸ਼ੇਰ ਖਾਨ, ਜਿਨ੍ਹਾਂ ਦੀ ਸਖਾਵਤ ਤੇ ਖੁਦਾ ਤਰਸੀ ਮਸ਼ਹੂਰ ਸੀ, ਉਹਨਾਂ ਦੀ ਸਖਾਵਤ ਕੋਲੋਂ ਤੇ ਬੱਦਲ ਵੀ ਪਾਣੀ ਤੇ ਚਮਕ ਹਾਸਲ ਕਰਦੇ ਸਨ। ਇਸ ਸਖਾਵਤ ਦੇ ਸੋਮੇ ਪਾਰੋਂ ਇਹ ਬਾਉਲੀ ਤਿਆਰ ਹੋਈ, ਜਿਹਦੇ ਨਾਲ ਸੂਰੀ ਦੀ ਕਿਸਮਤ ਵੀ ਜਾਗ ਗਈ। ਇਸ ਬਾਉਲੀ ਦੇ ਹੁਸਨ ਨੂੰ ਵੇਖ ਕੇ ਆਸਮਾਨ ਤੇ ਮੌਜੂਦ ਸੂਰਜ ਵੀ ਸ਼ਰਮਾ ਰਿਹਾ ਹੈ ਤੇ ਉਹਦੀ ਚਰਖੀ ਨੂੰ ਵੇਖ ਕੇ ਆਸਮਾਨ ਵੀ ਬੜਾਵੇਂ ਖਾ ਰਿਹਾ ਹੈ।
ਨਾਜ਼ਰੀਨ ਜ਼ਰਾ ਇਸ ਪਾਸੇ ਵੀ ਧਿਆਨ ਦਿਓ ਕਿ ਉਸ ਦੌਰ ਵਿੱਚ ਬਾਦਸ਼ਾਹਾਂ ਤੇ ਵਜ਼ੀਰਾਂ ਦੇ ਚੰਗੇ ਕੰਮਾਂ ਦੀ ਤਾਰੀਫ ਲਈ ਲੋਕ ਕਿੱਦਾਂ ਦੇ ਮੋٹے-ਮੋٹے ਤੇ ਸ਼ਾਨਾਂ ਵਾਲੇ ਲਫ਼ਜ਼ ਇਸਤੇਮਾਲ ਕਰਦੇ ਸਨ। ਅੱਜ ਕੱਲ੍ਹ ਦੇ ਲੋਕਾਂ ਵਾਸਤੇ ਤੇ ਇਹਨਾਂ ਨੂੰ ਸਮਝਣਾ ਹੀ ਬੜਾ ਔਖਾ ਕੰਮ ਹੈ। ਇਹ ਬੌਲੀ ਨਾ ਸਿਰਫ ਮੁਕਾਮੀ ਲੋਕਾਂ ਵਾਸਤੇ ਪਾਣੀ ਦੀ ਜ਼ਰੂਰਤਾਂ ਪੂਰੀ ਕਰਦੀ ਸੀ, ਬਲਕਿ ਇਹ ਮੁਸਾਫਰਾਂ ਲਈ ਇੱਕ ਰਹਿਣ ਦਾ ਵੀ ਅੱਛਾ ਜ਼ਰੀਆ ਸੀ। ਇੱਥੇ ਲਾਹੌਰ ਤੋਂ ਕਸ਼ਮੀਰ ਜਾਣ ਵਾਲੇ ਮੁਸਾਫਰ ਕਿਆਮ ਕਰਦੇ ਸਨ ਤੇ ਤਾਜਰ ਆਪਣਾ ਸਮਾਨ ਵੀ ਵੇਚਦੇ ਸਨ। ਕੁਰੈਸ਼ੀ ਸਾਹਿਬ ਨੇ ਇਸ ਬਾਉਲੀ ਦੇ ਬਾਰੇ 'ਚ ਗੱਲਬਾਤ ਕਰਦਿਆਂ ਹੋਏ ਮੈਨੂੰ ਦੱਸਿਆ ਕਿ ਇੱਥੇ ਆਣ ਕੇ ਇਦਾਂ ਲੱਗਦਾ ਹੈ ਜਿਵੇਂ ਵਕਤ ਰੁਕ ਗਿਆ ਹੈ। ਇੱਕ ਅਜੀਬ ਜਿਹਾ ਸਕੂਨ, ਸਮਝ ਨਹੀਂ ਆਉਂਦੀ ਕਿ ਇਸ ਬਾਉਲੀ ਦਾ ਅਸਰ ਹੈ ਜਾਂ ਇਸ ਇਲਾਕੇ ਦਾ ਜਾਂ ਬਣਾਉਣ ਦੀ ਕੋਈ ਤਰਜ਼ ਤਾਮੀਰ ਦਾ। ਇੱਥੇ ਆਣ ਕੇ ਇੰਜ ਲੱਗਦਾ ਜਿਵੇਂ ਪੂਰੇ ਇਲਾਕੇ 'ਚ ਸਿਰਫ ਅਸੀਂ ਇਕੱਲੇ ਹਾਂ। ਕੋਲੋਂ ਅਗਰ ਕੋਈ ਗੱਡੀ ਵੀ ਲੰਘ ਜਾਏ ਤੇ ਉਹਦੀ ਵੀ ਆਵਾਜ਼ ਸੁਣਾਈ ਨਹੀਂ ਦਿੰਦੀ। ਇਹਦੀ ਵਜ੍ਹਾ ਨਾਲ ਹੀ ਇੱਥੇ ਸਕੂਨ ਦੀ ਕੈਫੀਅਤ ਹੈ। ਇਸ ਬਾਉਲੀ ਦੇ ਇੱਕ ਪਾਸੇ ਮੁਸਾਫਰਾਂ ਲਈ ਇੱਕ ਖੂਬਸੂਰਤ ਮਸਜਿਦ ਵੀ ਬਣਾਈ ਗਈ, ਜਿਹੜੀ ਅੱਜ ਵੀ ਕਾਇਮ ਹੈ। ਔਰ ਇਹ ਮਸਜਿਦ ਮੁਗਲਿਆ ਤਰਜ਼ ਤਾਮੀਰ ਦੀ ਇੱਕ ਸ਼ਾਨਦਾਰ ਮਿਸਾਲ ਹੈ। ਇਸ ਮਰਕਜ਼ੀ ਕਮਰੇ ਦੇ ਗਿਰਦ 8 ਨਿੱਕੇ ਕਮਰੇ ਵੀ ਬਣਾਏ ਗਏ, ਜਿਨ੍ਹਾਂ ਨੂੰ ਹਸ਼ਤ ਬਹਿਸ਼ਤ ਆਖਿਆ ਜਾਂਦਾ ਹੈ। ਬਾਉਲੀ ਦੀ ਛੱਤ ਤੇ 5 ਖੂਬਸੂਰਤ ਕਨੋਪੀਆਂ ਜਾਂ ਛੱਜੇ ਵੀ ਬਣਾਏ ਗਏ ਨੇ। ਇਹਨਾਂ ਵਿੱਚ ਮਰਕਜ਼ੀ ਛੱਜਾ ਬੜਾ ਖੂਬਸੂਰਤ ਨਮਾਇਆ, ਜਦੋਂ ਕਿ 4 ਛੱਜੇ ਛੋਟੇ ਤੇ ਇੱਕੋ ਜਿਹੇ ਸਾਈਜ਼ ਦੇ ਨੇ। ਇਹਨਾਂ ਛੱਜਿਆਂ ਦੇ ਗੁੰਬਦ ਤੇ ਮਹਿਰਾਬਾਂ ਨੂੰ ਕਿਸੇ ਵੇਲੇ ਖੂਬਸੂਰਤ ਰੰਗਾਂ ਨਾਲ ਸਜਾਇਆ ਗਿਆ ਹੋਵੇਗਾ। ਇਹ ਬਾਉਲੀ ਪੰਜਾਬ ਵਿੱਚ ਮੌਜੂਦ ਚੰਦ ਖੂਬਸੂਰਤ ਤਰੀਨ ਬਾਉਲੀਆਂ ਵਿੱਚੋਂ ਇੱਕ ਹੈ। 2010 ਤੱਕ ਜੰਡਿਆਲਾ ਦੀ ਇਹ ਬਾਉਲੀ ਵੀ ਟੁੱਟੀ ਫੁੱਟੀ ਹਾਲਤ ਵਿੱਚ ਸੀ, ਲੇਕਿਨ ਮਹਿਕਮਾ ਸਾਰੇ ਕਦੀਮਾਂ ਦਾ ਭਲਾ ਹੋਵੇ ਕਿ ਉਹਨਾਂ ਨੇ ਬੜੀ ਮਿਹਨਤ ਨਾਲ ਇਹਨੂੰ ਫੇਰ ਇੱਕ ਵਾਰੀ ਦੇਖਣ ਦੇ ਕਾਬਿਲ ਬਣਾ ਦਿੱਤਾ। ਲਓ ਜੀ, ਬਾਉਲੀ ਤੋਂ ਅਸੀਂ ਨਿਕਲ ਆਏ ਹਾਂ ਤੇ ਹੁਣ ਸਾਡੀ ਅਗਲੀ ਮੰਜ਼ਿਲ ਹੈ ਪੰਜਾਬੀ ਜ਼ਬਾਨ ਦੇ ਮਾਰੂਫ ਸੂਫੀ ਬਜ਼ੁਰਗ ਸੈਯਦ ਵਾਰਿਸ ਸ਼ਾਹ ਦਾ ਮਜ਼ਾਰ। ਲਓ ਜੀ, ਅਸੀਂ ਪਹੁੰਚ ਗਏ ਪੰਜਾਬੀ ਜ਼ਬਾਨ ਦੇ ਮਾਰੂਫ ਸੂਫੀ ਬਜ਼ੁਰਗ ਸ਼ਾਇਰ ਅਦੀਬ ਸੈਯਦ ਪੀਰ ਵਾਰਿਸ ਸ਼ਾਹ ਦੇ ਮਜ਼ਾਰ ਤੇ। ਵਾਰਿਸ ਸ਼ਾਹ ਦਾ ਤਲਕ ਪੰਜਾਬ ਦੇ ਇਸੇ ਕਸਬੇ ਜੰਡਿਆਲਾ ਸ਼ੇਰ ਖਾਨ ਨਾਲ ਸੀ, ਜਿੱਥੇ ਆਪ 5 ਰਬੀਉ ਸਾਨੀ 1130 ਹਿਜਰੀ ਮੁਤਾਬਕ 1718 ਈਸਵੀ ਨੂੰ ਪੈਦਾ ਹੋਏ। ਵਾਰਿਸ ਸ਼ਾਹ ਨੂੰ ਪੰਜਾਬੀ ਜ਼ਬਾਨ ਦਾ ਸ਼ੇਕਸਪੀਅਰ ਵੀ ਕਿਹਾ ਜਾਂਦਾ ਹੈ। ਸੈਯਦ ਵਾਰਿਸ ਸ਼ਾਹ ਦੇ ਵਾਲਿਦ ਦਾ ਨਾਮ ਸੈਯਦ ਗੁਲਸ਼ੇਰ ਸ਼ਾਹ ਸੀ। ਬਚਪਨ ਵਿੱਚ ਹੀ ਉਹਨਾਂ ਨੂੰ ਇਲਮ ਹਾਸਲ ਕਰਨ ਦਾ ਸ਼ੌਕ ਹੋਇਆ ਤੇ ਉਹਨਾਂ ਨੇ ਨਿੱਕੀ ਉਮਰੇ ਹੀ ਕਸੂਰ ਦਾ ਰੁਖ ਕੀਤਾ, ਜਿੱਥੇ ਉਹਨਾਂ ਨੇ ਮੌਲਾਨਾ ਗੁਲਾਮ ਮੁਰਤਜ਼ਾ ਦੀ ਸ਼ਾਗਿਰਦੀ ਇਖਤਿਆਰ ਕੀਤੀ। ਮੌਲਾਨਾ ਗੁਲਾਮ ਮੁਰਤਜ਼ਾ ਕਸੂਰ ਦੇ ਇੱਕ ਜਯਦ ਆਲਮ ਸਨ। ਇੱਥੇ ਉਹਨਾਂ ਨੂੰ ਆਪਣੇ ਵੇਲੇ ਦੇ ਇੱਕ ਸੂਫੀ ਸ਼ਾਇਰ ਬੁੱਲੇ ਸ਼ਾਹ ਮਿਲੇ, ਜਿਹੜੇ ਉਹਨਾਂ ਦੇ ਨਾਲ ਹੀ ਤਾਲੀਮ ਹਾਸਲ ਕਰਦੇ ਸਨ। ਵਾਰਿਸ ਸ਼ਾਹ ਵਸਨੀਕ ਜੰਡਿਆਲੜੇ ਦਾ ਤੇ ਸ਼ਾਗਿਰਦ ਮਖਦੂਮ ਕਸੂਰ ਦਾ ਹੈ। ਵਾਰਿਸ ਸ਼ਾਹ ਹੋਰਾਂ ਨੇ ਜਦੋਂ ਦੀਨੀ ਤੇ ਦੁਨਿਆਵੀ ਇਲਮ ਹਾਸਲ ਕਰ ਲਏ ਤੇ ਉਹਨਾਂ ਦੇ ਉਸਤਾਦ ਮੌਲਾਨਾ ਗੁਲਾਮ ਮੁਰਤਜ਼ਾ ਹੋਰਾਂ ਨੇ ਉਹਨਾਂ ਨੂੰ ਨਸੀਹਤ ਕੀਤੀ ਕਿ ਹੁਣ ਬਾਤਨੀ ਇਲਮ ਦੀ ਤਲਾਸ਼ ਵਾਸਤੇ ਕਿਸੇ ਸਾਹਬੇ ਹਾਲ ਦੀ ਬੈਤ ਕਰੋ। ਬੁੱਲੇ ਸ਼ਾਹ ਨੇ ਸ਼ਾਹ ਅਨਾਇਤ ਕਾਦਰੀ ਦੇ ਹੱਥ ਤੇ ਬੈਤ ਕੀਤੀ, ਜਦੋਂ ਕਿ ਵਾਰਿਸ ਸ਼ਾਹ ਨੇ ਬਾਬਾ ਫਰੀਦ ਗੰਜ ਸ਼ਕਰ ਦੇ ਖਾਨਵਾਦੇ ਵਿੱਚ ਰੂਹਾਨੀ ਤਰਬੀਅਤ ਹਾਸਲ ਕੀਤੀ। ਵਾਰਿਸ ਸ਼ਾਹ ਦੀ ਸ਼ੋਹਰਤ ਦਾ ਸਭ ਤੋਂ ਵੱਡਾ ਸਬਬ ਉਹਨਾਂ ਦੀ ਸ਼ਾਹਕਾਰ ਮਨਜ਼ੂਮ ਦਾਸਤਾਨ ਹੀਰ ਰਾਂਝਾ ਹੈ।
ਇਹ ਕਿਤਾਬ ਪੰਜਾਬੀ ਅਦਬ ਦਾ ਇੱਕ ਅਨਮੋਲ ਖਜ਼ਾਨਾ ਹੈ। ਰਾਂਝੇ ਆਖਿਆ ਭਾਬੀਓ ਵੈਰ ਨੋਨੀ ਬੋਲੋ ਸੁਖਨ ਹਯਾ ਸ਼ਰਮ ਦੇ दुनिया ख्वाब ख्याल दे बात सारी कुछ नहीं वसा इस दम देनी। ਲੇਕਿਨ ਜਦੋਂ ਉਹਨਾਂ ਦੇ ਉਸਤਾਦ ਮੁਹਤਰਮ ਮੌਲਾਨਾ ਗੁਲਾਮ ਮੁਰਤਜ਼ਾ ਨੂੰ ਇਸ ਕਿੱਸੇ ਦੀ ਤਖਲੀਕ ਦਾ ਇਲਮ ਹੋਇਆ ਤੇ ਉਹ ਬੜੇ ਨਾਰਾਜ਼ ਹੋਏ ਤੇ ਉਹਨਾਂ ਨੇ ਵਾਰਿਸ ਸ਼ਾਹ ਨੂੰ ਆਖਿਆ, ਵਾਰਿਸਾ, ਬੁੱਲੇ ਸ਼ਾਹ ਨੇ ਇਲਮ ਹਾਸਲ ਕਰਨ ਤੋਂ ਬਾਅਦ ਸਰੰਗੀ ਵਜਾਈ ਤੇ ਤੂੰ ਹੀਰ ਲਿਖ ਦਿੱਤੀ। ਵਾਰਿਸ ਸ਼ਾਹ ਆਪਣੇ ਉਸਤਾਦ ਦੀ ਗੱਲ ਦਾ ਜਵਾਬ ਨਾ ਦੇ ਸਕੇ ਤੇ ਖਾਮੋਸ਼ ਹੋ ਗਏ। ਫਿਰ ਉਸਤਾਦਾਂ ਉਹਨਾਂ ਨੂੰ ਹੁਜਰੇ ਵਿੱਚ ਬੰਦ ਕਰ ਦਿੱਤਾ ਤੇ ਅਗਲੇ ਦਿਨ ਉਹਨਾਂ ਨੂੰ ਆਖਿਆ, ਹੀਰ ਰਾਂਝਾ ਪੜ੍ਹ ਕੇ ਸੁਣਾ। ਜਦੋਂ ਹੀ ਵਾਰਿਸ ਸ਼ਾਹ ਨੇ ਆਪਣੀ ਤਖਲੀਕ ਹੀਰ ਵਾਰਿਸ ਸ਼ਾਹ ਪੜ੍ਹਨੀ ਸ਼ੁਰੂ ਕੀਤੀ, ਮੌਲਾਨਾ ਸਾਹਿਬ ਦਾ ਦਿਲ ਪਿਘਲ ਗਿਆ। ਉਹਨਾਂ ਨੇ ਖੁਸ਼ੀ ਨਾਲ ਫਰਮਾਇਆ, ਵਾਰਸਾ, ਤੂੰ ਤੇ ਹੀਰੇ ਮੋਤੀ ਮੁੰਝ ਦੀ ਰੱਸੀ ਵਿੱਚ ਪਰੋ ਦਿੱਤੇ ਨੇ। ਵਾਰਿਸ ਸ਼ਾਹ ਦੇ ਉਸਤਾਦ ਦਾ ਆਖਿਆ ਹੋਇਆ ਜੁਮਲਾ ਹੀਰ ਰਾਂਝਾ ਦੀ ਬੇਪਨਾਹ ਕਦਰੋ ਮੰਜ਼ਲਤ ਨੂੰ ਜ਼ਾਹਿਰ ਕਰਦਾ ਹੈ। ਦਰਅਸਲ ਹੀਰ ਵਾਰਿਸ ਸ਼ਾਹ ਪੰਜਾਬੀ ਅਦਬ ਦਾ ਉਹ ਸ਼ਾਹਕਾਰ ਹੈ ਜਿਹਦੇ ਵਿੱਚ ਮੁਹੱਬਤ ਦੀ ਦਾਸਤਾਨ ਨੂੰ ਰੂਹਾਨੀ ਤੇ ਫਲਸਫਿਆਨਾ ਰੰਗ ਵਿੱਚ ਪੇਸ਼ ਕੀਤਾ ਗਿਆ ਹੈ। ਵਾਰਿਸ ਸ਼ਾਹ ਨੇ ਆਪਣੀ ਸ਼ਾਇਰੀ ਵਿੱਚ ਮੁਹੱਬਤ ਨੂੰ ਖੁਦਾ ਦੇ ਲਾਗੇ ਹੋਣ ਦਾ ਜ਼ਰੀਆ ਕਰਾਰ ਦਿੱਤਾ ਤੇ ਇਹਦੇ ਨਾਲ ਨਾਲ ਉਹਨਾਂ ਨੇ ਸਮਾਜੀ ਨਾਹਮਵਾਰੀਆਂ ਨੂੰ ਵੀ ਵਾਜ਼ਿਹ ਕੀਤਾ। ਇੱਕ ਰਾਤ ਦਾ ਜਾਗਣਾ ਬਹੁਤ ਔਖਾ, ਇੱਕ ਜਾਗਦਾ ਦੁਖੀ ਬਿਮਾਰ ਰਾਤੀ, ਜਾਂ ਰਾਤੀ ਚੋਰ ਤੇ ਠੱਗ ਜਾਗੇ, ਜਾਂ ਜਾਗਦਾ ਪਹਿਰੇਦਾਰ ਰਾਤੀ, ਜਾਂ ਜਾਗਦਾ ਇਸ਼ਕ ਦੀ ਰਮਜ਼ ਵਾਲਾ, ਜਾਂ ਜਾਗਦਾ ਯਾਰ ਦਾ ਯਾਰ ਰਾਤੀ। ਵਾਰਿਸ ਮੀਆਂ ਸਭ ਸੌ ਜਾਂਦੇ, ਬਸ ਜਾਗਦਾ ਪਰਵਰਦਿਗਾਰ ਰਾਤੀ। ਦਾਸਤਾਨ ਹੀਰ ਵਾਰਿਸ ਸ਼ਾਹ ਬਜ਼ਾਰ ਤੇ ਇਸ਼ਕ ਮਜਾਜ਼ੀ ਦੀ ਕਹਾਣੀ ਨਜ਼ਰ ਆਉਂਦੀ ਹੈ, ਮਗਰ ਜ਼ਰਾ ਗੌਰ ਕਰੀਏ ਤੇ ਵਾਰਿਸ ਸ਼ਾਹ ਨੇ ਅਸਲ ਵਿੱਚ ਮਜਾਜ਼ੀ ਅਲਾਮਤਾਂ ਦੇ ਜ਼ਰੀਏ ਹਕੀਕਤ ਤੇ ਮਾਰਫਤ ਨੂੰ ਬਿਆਨ ਕੀਤਾ ਹੈ। ਇਹਨਾਂ ਅਲਾਮਤਾਂ ਦੀ ਵਜ਼ਾਹਤ ਉਹਨਾਂ ਨੇ ਕਿਤਾਬ ਦੇ ਆਖਰ ਵਿੱਚ ਖੁਦ ਕਰ ਦਿੱਤੀ ਹੈ, ਲੇਕਿਨ ਲੋਕ ਇਸ਼ਕੀਆਂ ਗੱਲਾਂ ਪੜ੍ਹ ਕੇ ਖੁਸ਼ ਹੋ ਜਾਂਦੇ ਨੇ, ਇਹਨਾਂ ਅਲਾਮਤਾਂ ਵੱਲ ਕੋਈ ਧਿਆਨ ਹੀ ਨਹੀਂ ਦਿੰਦਾ। ਹੀਰ ਰੂਹ ਤੇ ਚਾਕ ਕਲਬੂਤ ਜਾਣੋ, ਬਾਲਾ ਸੇ ਪੀਰ ਬਣਾਇਆ ਈ, ਪੰਜ ਪੀਰ ਨੇ ਪੰਜ ਹਵਾਸ ਤੇਰੇ, ਜਿਨ੍ਹਾਂ ਥਾਪਣਾ ਤੁਧ ਨੂੰ ਲਾਇਆ ਈ। ਕੈਦੋ ਲੰਗਾ ਸ਼ੈਤਾਨ ਮਲੂਨ ਜਾਣੋ, ਜਿਸਨੇ ਵਿੱਚ ਦੀਵਾਨ ਫੜਾਇਆ ਈ। ਸਈਆਂ ਹੀਰ ਦੀਆਂ ਰਨ ਘਰ ਬਾਰ ਤੇਰਾ, ਜਿਨ੍ਹਾਂ ਨਾਲ ਪਿਵੰਦ ਬਣਾਇਆ ਈ। ਵਾਰਿਸ ਸ਼ਾਹ ਅਸਲ ਵਿੱਚ ਇੱਕ ਸੱਚੇ ਤੇ ਖਰੇ ਦਰਵੇਸ਼ ਮਨਸ਼ ਸੂਫੀ ਸ਼ਾਇਰ ਸਨ, ਜਿਨ੍ਹਾਂ ਨੇ ਪੰਜਾਬੀ ਜ਼ੁਬਾਨ ਨੂੰ ਬੜਾ ਅਰੂਜ ਬਖਸ਼ਿਆ, ਬਲਕਿ ਉਹਨੂੰ ਇੱਕ ਨਵੀਂ ਮਿਠਾਸ ਤੇ ਅਦਬੀ ਸ਼ਾਨ ਅਤਾ ਕੀਤੀ। ਪੰਜਾਬੀ ਜ਼ੁਬਾਨ ਦੇ ਇੱਕ ਬਹੁਤ ਵੱਡੇ ਸੂਫੀ ਸ਼ਾਇਰ ਮੀਆਂ ਮੁਹੰਮਦ ਬਖਸ਼ ਖੜੀ ਸ਼ਰੀਫ ਵਾਲੇ, ਜਿਨ੍ਹਾਂ ਨੇ ਮੰਜ਼ੂਮ ਦਾਸਤਾਨ ਸੈਫੁਲ ਮਲੂਕ ਲਿਖੀ, ਉਹਨਾਂ ਨੇ ਹੀਰ ਵਾਰਿਸ ਸ਼ਾਹ ਦੀ ਵਡਿਆਈ ਆਪਣੇ ਇਸ ਸ਼ੇਰ ਵਿੱਚ ਕਿੰਨੀ ਖੂਬਸੂਰਤ ਬਿਆਨ ਕੀਤੀ ਹੈ। ਵਾਰਿਸ ਸ਼ਾਹ ਸੁਖਨ ਦਾ ਵਾਰਿਸ, ਨਿੰਦੇ ਕੌਣ ਇਹਨਾਂ ਨੂੰ, ਹਰਫ ਇਹਨਾਂ ਤੇ ਉਂਗਲ ਰੱਖਣੀ, ਨਹੀਂ ਮਜਾਲ ਸਾਨੂੰ। ਵਾਰਿਸ ਸ਼ਾਹ ਨੇ ਆਪਣੀ ਕਿਤਾਬ ਦੇ ਸ਼ੁਰੂ ਵਿੱਚ ਅੱਲਾਹ ਤਾਲਾ ਦੀ ਹਮਦ ਇਸ ਤਰ੍ਹਾਂ ਬਿਆਨ ਕੀਤੀ ਹੈ, ਅਵਲ ਹਮਦ ਖੁਦਾ ਦਾ ਵਿਰਦ ਕੀਜੀਏ, ਇਸ਼ਕ ਕੀਤੀ ਸੋ ਜਗ ਦਾ ਮੂਲ ਮੀਆਂ। ਪਹਿਲਾਂ ਆਪ ਹੀ ਰੱਬ ਨੇ ਇਸ਼ਕ ਕੀਤਾ, ਮਾਸ਼ੂਕ ਹੈ ਨਬੀ ਰਸੂਲ ਮੀਆਂ। ਆਖਿਆ ਜਾਂਦਾ ਹੈ ਕਿ ਹੀਰ ਵਾਰਿਸ ਸ਼ਾਹ ਪੰਜਾਬ ਦਾ ਮੁਕੰਮਲ ਇਨਸਾਈਕਲੋਪੀਡੀਆ ਹੈ, ਜਿਹਦੇ ਵਿੱਚ ਪੰਜਾਬ ਦੀ ਤਾਰੀਖ, ਸਕਾਫਤ, ਕਲਚਰ, ਰਸਮੋ ਰਿਵਾਜ, ਪਹਿਨਾਵੇ, ਰੰਗਾ ਰੰਗ ਖਾਣੇ, ਗਹਿਣਿਆਂ ਦੀਆਂ ਕਿਸਮਾਂ, ਇਲਾਜ ਮੁਆਲਜੇ, ਜ਼ਾਤ ਪਾਤ ਤੇ ਜ਼ਾਤਾਂ ਦੀਆਂ ਖਸੂਸੀਆਤ, ਯਾਨੀ ਉਹ ਸਭ ਕੁਝ ਹੈ ਜਿਹੜਾ ਪੰਜਾਬ ਦਾ ਖਾਸਾ ਹੈ। ਨਾਜ਼ਰੀਨ, ਇਹ ਮੁਮਕਿਨ ਨਹੀਂ ਕਿ ਇੱਕ ਵੀਡੀਓ ਵਿੱਚ ਹੀਰ ਵਾਰਿਸ ਸ਼ਾਹ ਦੇ ਬਾਰੇ ਸਾਰੀਆਂ ਗੱਲਾਂ ਕਰ ਲਈਏ। ਸਾਡਾ ਇਰਾਦਾ ਹੈ ਕਿ ਇਨਸ਼ਾਅੱਲਾ ਅਸੀਂ ਬਹੁਤ ਜਲਦ ਬੀਬੀ ਹੀਰ ਹੋਰਾਂ ਦੇ ਮਜ਼ਾਰ ਤੇ ਚੰਗ ਜਾਵਾਂਗੇ, ਜਿੱਥੇ ਆਖਿਆ ਜਾਂਦਾ ਹੈ ਕਿ ਹੀਰ ਰਾਂਝਾ ਇੱਕੋ ਕਬਰ ਵਿੱਚ ਮਦਫੂਨ ਨੇ ਤੇ ਬਾਰਿਸ਼ ਹੋਵੇ ਤੇ ਉਹਨਾਂ ਦੀ ਕਬਰ ਤੇ ਛਿੱਟ ਵੀ ਨਹੀਂ ਪੈਂਦੀ। ਇਦਾਂ ਦੀਆਂ ਹੋਰ ਬਹੁਤ ਸਾਰੀਆਂ ਗੱਲਾਂ ਸਾਡੀ ਵੀਡੀਓ ਦਾ ਇੰਤਜ਼ਾਰ ਕਰਿਆ ਜੇ।
ਅਰੇ ਵਾਹ ਵਾਹ, ਇੱਥੇ ਤੇ ਜਲੇਬੀਆਂ ਤਿਆਰ ਹੋ ਰਹੀਆਂ ਨੇ, ਤਾਜ਼ਾ ਤਾਜ਼ਾ, ਗਰਮ ਗਰਮ। ਬਈ ਸੱਚੀ ਗੱਲ ਹੈ, ਜਲੇਬੀਆਂ ਗਰਮ ਗਰਮ ਖਾਣ ਦਾ ਹੀ ਸਵਾਦ ਹੈ। ਲਓ ਜੀ, ਕੁਰੈਸ਼ੀ ਤੇ ਸ਼ਨਾਵਰ ਵੀ ਟੁਰਦੇ ਟੁਰਦੇ ਦੁਕਾਨ ਤੱਕ ਪਹੁੰਚ ਗਏ ਨੇ। कितने की पाव? 150। ਬਈ ਤਾਜ਼ਗੀ ਆਪਣੀ ਜਗ੍ਹਾ ਤੇ, ਲੇਕਿਨ ਗੱਲ ਇਹ ਵੇ ਕਿ ਖਾਣ ਪੀਣ ਵਾਲੀ ਸ਼ਾਵਾਂ ਦੇ ਆਲੇ ਦੁਆਲੇ ਕੋਈ ਜਾਲੀ ਜਾਂ ਸ਼ੀਸ਼ਾ ਜ਼ਰੂਰ ਲਾਉਣਾ ਚਾਹੀਦਾ ਹੈ, ਤਾਂ ਕਿ ਚੀਜ਼ਾਂ ਮਿੱਟੀ ਘੱਟੇ ਤੋਂ ਮਹਿਫੂਜ਼ ਰਹਿਣ। ਲਓ ਜੀ, ਟੀਮ ਅਨਮੋਲ ਪੰਜਾਬੀ ਹੁਣ ਲਾਹੌਰ ਵੱਲੇ ਸਫ਼ਰ ਕਰ ਰਹੀ ਹੈ ਤੇ ਨਾਲ ਸਾਰੇ ਟੀਮ ਮੈਂਬਰ ਗਰਮਾ ਗਰਮ ਤਾਜ਼ਾ ਤੇ ਮਿੱਠੀਆਂ ਜਲੇਬੀਆਂ ਦੇ ਮਜ਼ੇ ਵੀ ਲੁੱਟ ਰਹੇ ਨੇ। ਕੁਰੈਸ਼ੀ ਸਾਹਿਬ ਨੇ ਜਲੇਬੀਆਂ ਖਾ ਕੇ ਇਸ਼ਾਰਾ ਜਿਹਾ ਕੀਤਾ, ਲੱਗਦਾ ਕਿ ਇਹਨਾਂ ਨੂੰ ਜਲੇਬੀਆਂ ਬਹੁਤ ਪਸੰਦ ਆਈਆਂ ਨੇ। ਸ਼ਨਾਵਰ ਨੇ ਇੱਕ ਮਾਸੂਮ ਜਿਹੀ ਖਾਹਿਸ਼ ਕੀਤੀ ਸੀ ਕਿ ਜਲੇਬੀਆਂ ਖਾਂਦੇ ਮੇਰੀ ਵੀਡੀਓ ਨਾ ਬਣਾਣਾ, ਤਾਂ ਕਿ ਮੈਂ 2-4 ਵੱਧ ਖਾ ਸਕਾਂ। ਪਰ ਫਾਇਦਾ ਕੀ ਹੋਇਆ, ਕੈਮਰਾਮੈਨ ਬਲਾਲ ਨੇ ਸਾਰਾ ਭਾਂਡਾ ਭੰਨ ਦੇ ਦਿੱਤਾ ਹੈ। ਨਾਜ਼ਰੀਨ, ਇਹ ਸਫ਼ਰ ਅਸੀਂ ਤੁਹਾਡੇ ਵਾਸਤੇ ਹੀ ਕਰਨੇ ਆ। ਬਹੁਤ ਸਾਰੇ ਕੀਮਤੀ ਮਕਾਮਾਤ ਜਿੱਥੇ ਤੁਸੀਂ ਨਹੀਂ ਜਾ ਸਕਦੇ, ਅਸੀਂ ਜੋ ਮੌਜੂਦ ਹੈ। ਉੱਥੇ ਜਾ ਕੇ ਤੁਹਾਨੂੰ ਅਸੀਂ ਇੰਜੀ ਵਿਖਾਵਾਂਗੇ, ਤੁਹਾਨੂੰ ਲੱਗੇਗਾ ਜਿਵੇਂ ਤੁਸੀਂ ਉੱਥੇ ਆਪ ਹੋ ਕੇ ਆਏ ਜੇ। ਨਾਜ਼ਰੀਨ, ਤੁਹਾਡੀ ਨਜ਼ਰ 'ਚ ਕੋਈ ਜਗ੍ਹਾ ਬਹੁਤ ਤਾਰੀਖੀ ਤੇ ਆਮ ਹੋਵੇ ਤਾਂ ਸਾਨੂੰ ਦੱਸ ਪਾਓ, ਅਸੀਂ ਉੱਥੇ ਜਾਵਾਂਗੇ, ਵੀਡੀਓ ਬਣਾ ਕੇ ਤੁਹਾਡੀ ਖਿਦਮਤ 'ਚ ਪੇਸ਼ ਕਰਾਂਗੇ। ਲਓ ਜੀ ਸੱਜਣੋ ਮਿੱਤਰੋ, ਹੁਣ ਆਗਿਆ ਦਿਓ। ਅਗਲੀ ਅਨਮੋਲ ਪੰਜਾਬੀ ਦੀ ਵੀਡੀਓ ਦਾ ਇੰਤਜ਼ਾਰ ਕਰਿਓ, ਫਿਰ ਮੁਲਾਕਾਤ ਹੋਏਗੀ। ਹਾਂ, ਜਿਹੜੇ ਵੇਖਣ ਵਾਲੇ ਨੇ ਸਾਡਾ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਗੁਜ਼ਾਰਿਸ਼ ਹੈ ਕਿ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਇਹ ਘੰਟੀ ਵਾਲਾ ਬਟਨ ਵੀ ਨੱਪ ਦਿਓ, ਤਾਂ ਕਿ ਸਾਡੀ ਹਰ ਆਉਣ ਵਾਲੀ ਨਵੀਂ ਵੀਡੀਓ ਤੁਹਾਡੇ ਤੱਕ ਫੌਰੀ ਪਹੁੰਚ ਸਕੇ। ਆਪਣੀ ਰਾਏ ਦਾ ਇਜ਼ਹਾਰ ਕਮੈਂਟਸ ਵਿੱਚ ਜ਼ਰੂਰ ਕਰਿਆ ਜੇ, ਸਾਨੂੰ ਬੜੀ ਉਡੀਕ ਰਹਿੰਦੀ ਹੈ। ਰੱਬ ਰਾਖਾ।